कन्वीनियंस हुई क्योंकि पहला प्रोग्राम मंडी दे विच सीगा मान साहब नूं सुनण दा मिलण दा हल्के दे लोकां दे विच चा बहुत सीगा पर कल जिस तरीके दे नाल कल दी बारिश हो रही है उत्थे पानी बहुत खड़ा सीगा और कल देर रात सानूं फंक्शन इधर शिफ्ट करना पिया उस करके जे किसे नूं कोई तकलीफ भी हुई होवे तां मैं उहदे लई माफ़ी भी चाहुंदा। मैं समझदा कि जदों आपां शहीद ऊधम सिंह जी दी भारत के उस महान सपूत की गल करते हैं तो समा मुक सकता है शब्द मुक सकते ने पर शहीद ऊधम सिंह जिया की शख्सियत उन्हां दी शहादत का वर्णन जिहड़ा वह नहीं किया जा सकता हैगा। दो दहाकों तो भी वध अपने सीने दे विच अपने कलेजे दे विच अपने दिल दिमाग दे विच अग बाल के रखना जल्लियां वाले बाग दे साके दी मैं समझदा कि यह कोई खाला जी का वाड़ा नहीं सीगा। खाला जी का वाड़ा नहीं सीगा कि उन्होंने अपना अपना निशाना नहीं छड़िया उन्होंने अपनी जिंदगी का मकसद नहीं छड़िया और उस 21-21 साल के समय दौरान वो दुनिया दे विच गए उन्होंने दुनिया देखी उन्होंने कई मौके मिले जल्लियांवाले बाग दे जिहड़े जिम्मेवार सीगे उन्होंने मौत दे घाट उतारन दा पर उस बब्बर शेर ने उस सुनाम दे बब्बर शेर ने उस पंजाब और देश दे बब्बर शेर ने एको ही तहिया कीता सीगा कि तुसी अंग्रेजो तुसी तां जल्लियांवाले बाग दे विच आम लोगों के पिट्ठ दे विच गोलियां मारियां सीगियां ते जदों जदों मुल्क दा सपूत ऊधम सिंह गोलियां मारूगा जनरल डायर दे ते छाती दे विच मारूगा ते इस लई उन्होंने जाके लंडन दे विच कैक्सटन हॉल दे विच उन्हां पापियां नूं मौत दे घाट उतारिया। सो मैं समझदा कि इहो जिहियां शहादतां ने जिहड़ियां उह लासानी हुंदियां ने उह दुनिया दे किसे मुल्क दे इतिहास दे विच इहो जिहियां शहादतां ने जिहड़ियां उह देखण सुणन नूं उह मिलदियां नहीं हैगियां। और मैं समझदा कि अज दे इस पावन पवित्र मौके दे उपर मैं आपदे आप नूं भागा वाला समझदा कि जिथे मैनू सुनाम हल्के का नुमाइंदा होने के नाते और भगवंत मान जी की कैबिनेट का एक मैंबर होने के नाते इन्हों का दिल दियां कोटन गहराइया चो कोटन कोट धन्नवाद कि मैनू इन्होंने इस काबिल समझिया एडा वड्डा मौका दिता हल्के की पंजाब की कौम की सेवा करन दा। मैं जिथे इन्हों का भी धन्यवाद करदा मैं समझदा कि असल भागा वाला तो मैं हाँ क्योंकि अज दे इस पावन मौके दे उपर मैनू उस मुख मंत्री नू सुनाम की धरती दे उपर वेलकम करन दा जी आया कहन दा मौका मिल रहा है कि जिन्हां दी नीयत नू देख के जिन्हां दी नीति नू देख के जिन्हां दी इमानदारी नू देख के जिन्हां दी मंशा नू देख के जिन्हां दी कार्य शैली नू देख के अज शहीद ऊधम सिंह जी होना दी शहीद आजम सरदार भगत सिंह जी होना दी करतार सिंह सराभा होना दी राजगुरु सुखदेव होना दी आत्मा नू सही मायने दे विच लंबिया समया दी उड़ीक तो बाद ठंड पै रही होगी कि पंजाब ने कह जा धरती मां दा पुत चुन लिया जिहड़ा साफ नीयत और नीति दे नाल पंजाब दे लोकां दी सेवा कर लग्या हो जिहड़ा साफ नीयत और नीति दे नाल पंजाब दे लोकां दी सेवा कर लग्या होया है। मैं कोई इस पावन पवित्र मौके दे उपर कोई राजनीतिक गल्लां करके मैं इस मौके दी महत्ता नूं घटाउणा नहीं चाहुंदा या गंदला नहीं करना चाहुंदा पर इह कहण दे विच वी मैं गुरेज नहीं करूंगा कि इस तों पहलां वाले तां कई इहो जे सीगे कि जिहड़े ऊधम सिंह जी होणा ने भगत सिंह जी होणा ने जिहड़े बाहर कढ़े सीगे मुल्क तों उह कल्ले स्किन दा रंग ਉਹ ਸਰੀਰ ਦਾ ਰੰਗ ਬਦਲ ਕੇ ਉਹ ਮੁੜ ਕੇ ਫੇਰ ਇੱਥੇ ਰਾਜਪਾਲ ਕਰਦੇ ਗਏ ਅਤੇ ਉਸੇ ਤਰੀਕੇ ਦੇ ਨਾਲ ਉਹ ਲੁੱਟਦੇ ਗਏ ਉਸੇ ਤਰੀਕੇ ਦੇ ਨਾਲ ਲੁੱਟਦੇ ਗਏ ਪਰ ਅੱਜ ਮਾਣ ਮਹਿਸੂਸ ਹੋ ਰਿਹਾ ਸਮੁੱਚੇ ਪੰਜਾਬ ਨੂੰ ਅੱਜ ਮਾਣ ਮਹਿਸੂਸ ਹੋ ਰਿਹਾ ਸਮੁੱਚੇ ਪੰਜਾਬ ਨੂੰ ਸੁਨਾਮ ਨੂੰ ਔਰ ਮੈਨੂੰ ਉਚੇਚੇ ਤੌਰ 'ਤੇ ਕਿ ਮੈਨੂੰ ਇਹੋ ਜਿਹੇ ਮੁੱਖ ਮੰਤਰੀ ਨੂੰ ਸਵਾਗਤ ਕਰਨ ਦਾ ਉਹਨਾਂ ਨੂੰ ਵੈਲਕਮ ਕਰਨ ਦਾ ਮੌਕਾ ਮਿਲ ਰਿਹਾ ਹੈ ਕਿ ਜਿਹੜੇ ਦਿਨ ਰਾਤ ਇੱਕ ਕਰਕੇ ਪੰਜਾਬ ਦੇ ਲੋਕਾਂ ਦੀ ਸੇਵਾ ਕਰਨ ਦੇ ਵਿੱਚ ਲੱਗੇ ਹੋਏ ਨੇ ਔਰ ਮੈਂ ਸਮਝਦਾ ਕਿ ਜਿੱਥੇ ਜਿੱਥੇ ਨੀਤਾਂ ਸਾਫ਼ ਹੁੰਦੀਆਂ ਨੇ ਨਾ ਜੀ
ਜਿੱਥੇ ਨੀਤੀਆਂ ਸਾਫ਼ ਹੁੰਦੀਆਂ ਨੇ ਤੇ ਉੱਥੇ ਜਹਾਂ ਚਾਹ ਵਹਾਂ ਰਾਹ ਉੱਥੇ ਪਰਮਾਤਮਾ ਵੀ ਆਪੇ ਸਾਥ ਹੈ ਜਿਹੜਾ ਉਹ ਵੱਡੇ ਪੱਧਰ ਦੇ ਉੱਪਰ ਦਿੰਦਾ ਤੇ ਦੇ ਰਿਹਾ। ਔਰ ਇਹੋ ਜਿਹੀਆਂ ਗੰਢਾਂ ਜਿਹੜੀਆਂ ਲੰਮੇ ਸਮੇਂ ਦੇ ਵਿੱਚ ਉਦੋਂ ਦੀਆਂ ਸਰਕਾਰਾਂ ਪਾ ਕੇ ਗਈਆਂ ਨੇ ਉਹਨਾਂ ਨੂੰ ਚਾਹੇ ਗੰਢਾਂ ਉਹਨਾਂ ਨੇ ਹੱਥਾਂ ਨਾਲ ਪਾਈਆਂ ਸੀ ਔਰ ਮਾਨਸਾ ਮੂੰਹ ਦੇ ਨਾਲ ਗੰਢਾ ਉਹ ਖੋਲ੍ਹਣ ਲੱਗੇ ਹੋਏ ਨੇ। ਸੋ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਇੱਕ ਵਾਰ ਫਿਰ ਤੋਂ ਜਿੱਥੇ ਧੰਨਵਾਦ ਕਰਦਾ ਮਾਨ ਸਾਹਿਬ ਦਾ ਸਾਰੇ ਸਾਥੀਆਂ ਦਾ ਤੁਹਾਡਾ, ਉੱਥੇ ਹੀ ਮੈਂ ਤੁਹਾਨੂੰ ਯਾਦ ਕਰਾਉਣਾ ਚਾਹੁੰਦਾ ਕਿ ਜਦੋਂ ਹਲਕੇ ਦੇ ਵਿੱਚ ਇਲੈਕਸ਼ਨਾਂ ਤੋਂ ਪਹਿਲਾਂ ਮੈਂ ਜਾਂਦਾ ਸੀਗਾ ਵੋਟਾਂ ਵੇਲੇ ਤੇ ਉਦੋਂ ਮੈਂ ਸਾਥੀਓ ਇੱਕੋ ਗੱਲ ਕਹਿ ਕੇ ਆਉਂਦਾ ਸੀਗਾ ਕਿ ਗੁੜਤੀ ਮਿਲੀ ਹੋਈ ਹੈ ਕੰਮ ਕਰਾਉਣ ਦੀ, ਕੰਮ ਕਰਨ ਦੀ ਮੈਨੂੰ ਆਪਣੇ ਪਿਤਾ ਸਵਰਗੀ ਬਹੁ ਭਗਵਾਨ ਦਾਸ ਜੀ ਅਰੋੜਾ ਤੋਂ। ਤੇ ਜਿਸ ਦਿਨ ਸਰਕਾਰ ਬਣ ਗਈ ਆਮ ਆਦਮੀ ਪਾਰਟੀ ਦੀ ਝਾੜੂ ਵਾਲਿਆਂ ਦੀ ਤੇ ਪੰਜਾਬ ਦੇ ਮੁੱਖ ਮੰਤਰੀ ਬਣ ਗਏ ਸਾਡੇ ਵੱਡੇ ਵੀਰ ਸਰਦਾਰ ਭਗਵੰਤ ਸਿੰਘ ਮਾਨ, ਉਸ ਦਿਨ ਮੈਂ ਸੁਨਾਮ ਹਲਕੇ ਦੇ ਕੰਮਾਂ ਦੀ ਵਿਕਾਸ ਦੇ ਰਿਕਾਰਡ ਤੋੜ ਮੈਂ ਕੜਿੱਲ ਕੱਢ ਦੂੰਗਾ, ਕੜਿੱਲ ਮੈਂ ਕਹਿ ਕੇ ਆਉਂਦਾ ਸੀਗਾ। ਤੇ ਮੈਨੂੰ ਅੱਜ ਇਹ ਦੱਸਦੇ ਹੋਏ ਖੁਸ਼ੀ ਹੋ ਰਹੀ ਹੈ ਕਿ ਉਹ ਕੜਿੱਲ ਉਹ ਕੰਮਾਂ ਕਾਰਾਂ ਦੇ ਜਿਹੜੇ ਲੰਮੇ ਸਮੇਂ ਤੋਂ ਪੈਂਡਿੰਗ ਪਏ ਸੀਗੇ ਡਿਵੈਲਪਮੈਂਟ ਦੇ ਕੰਮ, ਵਿਕਾਸ ਦੇ ਕੰਮ, ਉਹ ਕੜਿੱਲ ਕੱਢਣ ਦਾ ਕੰਮ ਹੈ ਜਿਹੜਾ ਉਹ ਸ਼ੁਰੂ ਹੋ ਚੁੱਕਿਆ ਹੈ। ਮਾਨ ਸਾਹਿਬ ਇੱਕ ਸਟੇਡੀਅਮ ਦਾ ਉਦਘਾਟਨ 1,66,00,000 ਰੁਪਏ ਦੇ ਨਾਲ ਉਹਦਾ ਨੀਂਹ ਪੱਥਰ ਰੱਖ ਕੇ ਆਏ ਨੇ। ਔਰ ਮੈਂ ਤੁਹਾਨੂੰ ਇਹ ਜਾਣ ਕੇ ਖੁਸ਼ੀ ਹੋਏਗੀ ਕਿ ਮੈਂ ਪਿਛਲੇ ਸਮੇਂ ਦੇ ਵਿੱਚ ਸੀਐਮ ਸਾਹਿਬ ਨੂੰ ਜਾ ਕੇ ਰਿਕੁਐਸਟ ਕੀਤੀ ਸੀਗੀ ਕਿ ਬਾਕੀ ਜਿਹੜੇ ਕੰਮ ਨੇ ਡਿਵੈਲਪਮੈਂਟ ਦੇ ਉਹਦਾ ਰੂਟੀਨ ਦੇ ਵਿੱਚ ਇਹ ਮੈਂ ਜਦੋਂ ਵੀ ਜਾਂਦਾ ਉਹ ਕਹਿੰਦੇ ਅਮਨ ਸਲਾਮ ਤਾਂ ਮੇਰੀ ਆਪਦੀ ਜਨਮ ਭੂਮੀ ਵੇ, ਕਰਮ ਭੂਮੀ ਹੈ, ਤੂੰ ਕੰਮ ਦੱਸ ਕੀ ਹੈ। ਸੋ ਮੈਨੂੰ ਖੁਸ਼ੀ ਹੁੰਦੀ ਹੈ ਕਿ ਇਹੋ ਜਿਹੇ ਮੁੱਖ ਮੰਤਰੀ ਕੋਲ ਜਿਹੜੇ ਖਿੜੇ ਮੱਥੇ ਹਮੇਸ਼ਾ ਕੰਮਾਂ ਨੂੰ ਹਾਂ ਕਰਦੇ ਨੇ। ਸੋ ਮੈਂ ਇਹਨਾਂ ਕੋਲ ਮੰਗ ਲੈ ਕੇ ਸੀਐਮ ਸਾਹਿਬ ਮੇਰੀ ਬੇਨਤੀ ਹੈ ਕਿ ਅੱਜ ਦੇ ਇਸ ਪਾਵਨ ਮੌਕੇ ਦੇ ਉੱਪਰ ਇੱਕ ਤਾਂ ਸਾਡੇ ਸੁਨਾਮ ਸ਼ਹਿਰ ਦੇ ਵਿੱਚ ਤਕਰੀਬਨ 1.25 crore ਦੇ ਨਾਲ ਸਾਡਾ ਸੀਵਰੇਜ ਵਾਟਰ ਸਪਲਾਈ ਦਾ ਕੰਮ ਹੈ ਜਿਹੜਾ ਉਹ ਕਾਫੀ ਦੇਰ ਤੋਂ ਪੈਂਡਿੰਗ ਪਿਆ, ਉਹ ਤੁਹਾਨੂੰ ਬੇਨਤੀ ਹੈ ਕਿ ਉਹਦੇ ਲਈ ਸਾਨੂੰ ਜਿਹੜੀ ਜਲਦ ਤੋਂ ਜਲਦ ਹੁਕਮ ਕਰੋ ਤੁਸੀਂ ਤਾਂ ਕਿ ਉਹ ਕੰਮ ਕੰਪਲੀਟ ਕਰ ਸਕੀਏ। ਚੀਮਾ ਔਰ ਲੌਂਗੋਵਾਲ ਦੇ ਵਿੱਚ ਦੋਨਾਂ ਥਾਵਾਂ ਦੇ ਉੱਪਰ ਬੱਸ ਸਟੈਂਡ ਹੈ ਨਹੀਂ ਗੇ, ਰੋਡ ਦੇ ਉੱਪਰ ਬੱਸਿਸ ਖੜ੍ਹਦੀਆਂ ਨੇ, ਟ੍ਰੈਫਿਕ ਜਾਮ ਵੀ ਰਹਿੰਦਾ ਹੈ ਔਰ ਲੋਕਾਂ ਨੂੰ ਵੀ ਇਨਕਨਵੀਨੀਅੰਸ ਹੁੰਦੀ ਹੈ, ਉਹਦੇ ਬਾਰੇ ਵੀ ਤੁਹਾਡੇ ਚਰਨਾਂ ਦੇ ਵਿੱਚ ਬੇਨਤੀ ਹੈ। ਲੌਂਗੋਵਾਲ ਵੱਡਾ ਨਗਰ ਹੈ ਸਾਡਾ, ਉੱਥੇ ਬੱਚਿਆਂ ਦੀ ਜਦੋਂ ਕੋਈ ਭਰਤੀ ਹੁੰਦੀ ਹੈ ਪੁਲਿਸ ਦੀ ਜਾਂ ਫੌਜ ਦੀ, ਉਹਨਾਂ ਕੋਲ ਸਟੇਡੀਅਮ ਨਹੀਂ ਹੈਗਾ, ਰੋਡ ਦੇ ਨਾਲ ਨਾਲ ਉਹ ਪ੍ਰੈਕਟਿਸ ਕਰਦੇ ਨੇ, ਉਹਦੇ ਲਈ ਵੀ ਬੇਨਤੀ ਹੈ ਕਿ ਉਹ ਸਾਨੂੰ ਅੱਜ ਐਲਾਨ ਕਰਕੇ ਜਾਓ ਇਸ ਮੌਕੇ ਦੇ ਉੱਪਰ ਤੁਸੀਂ। ਔਰ ਨਾਲ ਹੀ ਵੱਡੇ ਪੱਧਰ ਦੇ ਉੱਪਰ ਸਾਨੂੰ ਦਿੱਕਤ ਆਉਂਦੀ ਹੈ ਚੀਮਿਆਂ ਦੇ ਵਿੱਚ, ਜਿਹੜਾ ਸਬ ਤਹਿਸੀਲ ਕੰਪਲੈਕਸ ਹੈ ਜਿਹੜਾ ਉਹ ਨਹੀਂ ਹੈਗਾ, ਤਹਿਸੀਲਦਾਰ ਔਰ ਬਾਕੀ ਜਿਹੜਾ ਸਾਰਾ ਸਟਾਫ ਹੈ ਉਹ ਅਲੱਗ ਅਲੱਗ ਥਾਵਾਂ ਦੇ ਉੱਪਰ ਬੈਠਦੇ ਨੇ, ਉਹ ਵੀ ਅਸੀਂ ਪਿਛਲੇ ਦਿਨਾਂ ਦੇ ਵਿੱਚ ਵਿਜ਼ਿਟ ਕੀਤਾ ਸੀਗਾ। ਇਹ 4-5 ਸਾਡੀਆਂ ਛੋਟੀਆਂ ਛੋਟੀਆਂ ਸਾਡੇ ਲਈ ਵੱਡੀਆਂ ਨੇ ਅਤੇ ਤੁਹਾਡੇ ਲਈ ਛੋਟੀਆਂ ਨੇ ਇਹ ਮੰਗਾਂ ਨੇ, ਅਤੇ ਮੈਂ ਪੂਰਨ ਆਸ ਦੇ ਨਾਲ ਕਿ ਆਪਣੀਆਂ ਮੰਗਾਂ ਦੇ ਉੱਪਰ ਸੀਐਮ ਸਾਹਿਬ ਗੌਰ ਫਰਮਾਉਣਗੇ। ਸੋ ਇੱਕ ਵਾਰ ਫਿਰ ਤੋਂ ਤੁਹਾਡਾ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ ਔਰ ਉਚੇਚੇ ਤੌਰ 'ਤੇ ਧੰਨਵਾਦ ਮਾਨ ਸਾਹਿਬ ਦਾ ਕਿ ਜਿਨ੍ਹਾਂ ਨੇ ਅੱਜ ਇਹ ਪਾਵਨ ਪਵਿੱਤਰ ਮੌਕੇ ਦੇ ਉੱਪਰ ਅੱਜ ਇੱਥੇ ਪਹੁੰਚ ਕੇ ਸ਼ਹੀਦ ਊਧਮ ਸਿੰਘ ਜੀ ਨੂੰ ਨਮਨ ਕੀਤਾ। ਸੋ ਇਹਨਾਂ ਹੀ ਸ਼ਬਦਾਂ ਦੇ ਨਾਲ ਤੁਹਾਡਾ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ 'ਚੋਂ ਬਹੁਤ ਬਹੁਤ ਧੰਨਵਾਦ। ਭਾਰਤ ਮਾਤਾ ਕੀ ਇਹ ਇਨਕਲਾਬ, ਬਹੁਤ ਬਹੁਤ ਧੰਨਵਾਦ।